बल्कि उल्टा हूँ अमरिंदर सिंह के राज विच सुखबीर सिंह बादल का ट्रांसपोर्ट का व्यापार बद फुल रहा वा। नवजोत सिंह सिद्धू ने जरा एक बड़े वाइटल इशू पे एक गुरु ग्रंथ साहब की बेअदबी से वो कोई सिट्टा ना निकलना इस इशू के उत्ते जरा उन्होंने अपना स्टैंड लिया वा। इस असी मैं असी स्वागत भी करते हैं। अगर तुम कोई बड़ा स्टैंड लेने हो पंजाब के हित की गल करोगे असी थोड़े इस गल की सपोर्ट करांगे और साढ़े गठजोड़ के जो दरवाजे ने थोड़े वास्ते खुले भी ने। सबूत हो ही नहीं सकते लेकिन अमरिंदर सिंह ने बिक्रम जीठिया के खिलाफ कोई जांच नहीं कराई। और इस तो पहला कि मैं अज के इशू के उत्ते गल करा मैं बहुत शुक्रगुजार है सारे बठिंडा लोग सभा के समूह वोटर साहबान का कि उन्होंने बड़ी हाई परसेंटेज वोट पोल की है बड़ा इंट्रस्ट लिया बठिंडा के लोग सभा के इलेक्शन के और सारा जी प्रक्रिया सी उन्होंने बहुत एक वड्डे पद्धर के उत्ते साड़ी उम्मीद है कि बदलाव के वास्ते बहुत वड्डी वोट पाई है। सो सारे वोटर्स का मैं बठिंडा का भी धन्यवाद करता समूह पंजाब के वोटर्स का भी असं पंजाब डेमोक्रेटिक अलायंस वालों सारे सारे पंजाब के समूह वोटर्स का भी धन्यवाद। मैं थोड़ा पिछे रख रहे अज असी जो नवजोत सिंह सिद्धू ने इलेक्शन के बिल्कुल अखीरले पलों के जो खुलासा किया कि ये जो दो वे जागीरदार परिवार ने दो वे जागीरदार परिवार ने पंजाब के भाव बादल का परिवार से कैप्टन अमरिंदर सिंह ये फ्रेंडली मैच खेलते और उन्होंने बड़ा कैटेगोरिकली क्लीयर कर गल और कांग्रेस के जलसे के जो नवजोत सिंह सिद्धू ने कहा वा वो सारे असी काफ़ी अरसे तो पंजाब के लोगों को कह रहे थे कि ये दो पोलिटिकल फैमिलीज जो फ्यूडल फैमिलीज ने पंजाब दियाँ ये आपस में मिली भुगत के नाल रल मिल के राजनीति कर रही ने फोटो बैठा था स्क्रैच माई बैक आई विल स्क्रैच योर बैक और इन्होंने इन्होंने दोनों के मिली भुगत की राजनीति के करके अज पंजाब बिल्कुल तबाही के कंडे के उत्ते जिहड़ा विशेष तौर पर उन्होंने गल उठाई कि गुरु ग्रंथ साहब जी की होई बेअदबी और रैवल कला गोलीकांड के इन्हों तो कोई इंसाफ की उम्मीद नहीं। उन्होंने कहने का मतलब यह कि पहला बादलों ने इस सारे मसले को जरा है कि जान बुझ के इसको अखो परोखे किया बेइंसाफी की और हुण उन्होंने अपनी सरकार कांग्रेस की ये उत्ते संजीदा नहीं ये भी गल कहती उन्होंने कि अगर लोड़ पई तो जिदा मैं राज्यसभा की सीट भगा के मारी सी या छड़ी सी मैं उन्होंने मौके का जो पोजिशन है एज ए मिनिस्टर मैं इस तो गुरेज नहीं करूँगा और बाहर जाके लोगों की कचहरी में लड़ाई करूँ। एक तो असं स्वागत करते हैं नवजोत सिंह सिद्धू की इस दलेरी का क्योंकि अज की डेट में जिदा का भारत में या पंजाब खुशामदी वातावरण है सारे लोग कुर्सियां चिंबड़े पे ने 93 साल के बजुर्ग सरदार प्रकाश सिंह बादल अज भी कुर्सी छड्डण तैयार नहीं गए इसलिए अज के युग में कोई चौकीदारी भी नहीं छड़ता नंबरदारी भी नहीं छड़ता। नवजोत सिंह सिद्धू ने जरा एक बड़े वाइटल इशू पे एक गुरु ग्रंथ साहब की बेअदबी से वो कोई सिट्टा ना निकलना इस इशू के उत्ते जरा उन्होंने अपना स्टैंड लिया वा। इसनों असी मैं असी स्वागत भी करते हैं और उम्मीद करते हैं कि नवजोत सिंह सिद्धू हूँ अपने स्टैंड से बरकरार रहेगा छोटी मोटी आ जोड़े कांग्रेस के जोड़े अमरिंदर सिंह के गुमाश्ते ने जोड़े वजीर जोड़े वो पिट्ठू ने जोड़े वो खुशामदी जोड़े है मिनिस्टर्स या एम एल एज वो हूँ नवजोत सिद्धू के उत्ते अटैक कर पर नवजोत मैं कहना चाहता कि हूँ तेरा इम्तिहान की घड़ी है क्योंकि तुम एक गल सिद्धांतक गल कही है कि जोड़े राज करने वाले दो टब्बर आपस में मिले हुए ने जिंदी बदौलत गुरु ग्रंथ साहब वर्गे अहम इशू के उत्ते इंसाफ नहीं मिल रहा और असं उम्मीद करते हैं कि वह अपने स्टैंड पर खड़े रहेंगे और असं यह भी कहने कि झुकने की लोड़ नहीं कोई ऐसा मौका आया तो असं थोड़े साथ देने तैयार हैं सारे असं पंजाब डेमोक्रेटिक अलायंस अगर तुम कोई बड़ा स्टैंड लेने हो पंजाब के हित की गल करोगे असी थोड़े इस
ਗੱਲ ਦੀ ਸਪੋਰਟ ਕਰਾਂਗੇ ਔਰ ਸਾਡੇ ਗੱਠਜੋੜ ਦੇ ਜਿਹੜੇ ਦਰਵਾਜ਼ੇ ਨੇ ਉਹ ਤੁਹਾਡੇ ਵਾਸਤੇ ਖੁੱਲ੍ਹੇ ਵੀ ਨੇ ਅਗਰ ਕੋਈ ਇੱਦਾਂ ਦੇ ਆਦਮੀ ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਨੇ ਉਹ ਅਸੀਂ ਹਮੇਸ਼ਾ ਉਹਨਾਂ ਨੂੰ ਸਵਾਗਤ ਕਰਾਂਗੇ ਨੰਬਰ 2 ਮੀਤਰ ਇਹ ਜਿਹੜਾ ਉਹਨਾਂ ਨੇ ਗੱਲ ਕਹੀ ਆ ਫਰੈਂਡਲੀ ਮੈਚ ਦੀ ਤੇ ਕਰ ਰਹੇ ਨੇ ਬਾਦਲ ਤੇ ਕੈਪਟਨ ਦੀ ਇਹ ਸਿਰਫ ਲਫ਼ਜ਼ੀ ਗੱਲ ਨਹੀਂ ਇਹ ਅਗਰ ਤੁਸੀਂ ਪਿਛਲੇ ਕੁਝ ਸਮੇਂ ਤੋਂ ਘਟਨਾਕ੍ਰਮ ਦੇਖੋਗੇ ਪੰਜਾਬ ਦੀ ਰਾਜਨੀਤੀ ਦਾ ਤਾਂ ਇਹ ਉੱਥੋਂ ਪੁਖਤਾ ਹੁੰਦੇ ਨੇ ਇਹ ਸਾਰੇ ਇਲਜ਼ਾਮ ਹਾਲਾਂਕਿ ਅਸੀਂ ਤਾਂ ਕਹਿ ਰਹੇ ਸੀਗੇ ਲੇਕਿਨ ਕੈਬਨਿਟ ਮਿਨਿਸਟਰ ਦਾ ਕਹਿਣਾ ਕਾਂਗਰਸ ਦੇ ਅੰਦਰਲੀ ਜਿਹੜੇ ਉਹਨਾਂ ਦੇ ਗਲਿਆਰੇ ਨੇ ਸੱਤਾ ਦੇ ਜੋ ਕੁਛ ਉੱਥੇ ਵਾਪਰਿਆ ਉਹ ਇਸ ਲਈ ਉਹਦੀ ਅਹਿਮੀਅਤ ਜ਼ਿਆਦਾ ਪਰ ਜੋ ਅਸੀਂ ਕਹਿ ਰਹੇ ਸੀਗੇ ਔਰ ਜੋ ਪਿਛਲੇ ਕੁਛ ਸਾਲਾਂ ਤੋਂ ਜਿਹੜੇ ਡਿਵੈਲਪਮੈਂਟਸ ਨੇ ਪੋਲੀਟੀਕਲ ਅਗਰ ਤੁਸੀਂ ਉਸ ਨੂੰ ਨੋਟਿਸ ਕਰੋਗੇ ਤਾਂ ਉਹ ਨਵਜੋਤ ਸਿੱਧੂ ਦਾ ਵੀ ਤੇ ਸਾਡੇ ਇਲਜ਼ਾਮ ਪੁੱਟਦਾ ਹੁੰਦਾ ਪਹਿਲਾਂ ਜਦੋਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 2016 ਦੇ ਐਂਡ ਵਿੱਚ ਆ ਗਈ 2017 ਦੀ ਇਲੈਕਸ਼ਨ ਤੋਂ 6 ਮਹੀਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਦੋ ਵੱਡੇ ਲੁਧਿਆਣਾ ਸਿਟੀ ਸੈਂਟਰ ਅਤੇ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਸਕੈਂਡਲ ਸੀ ਉਹਨਾਂ ਵਿੱਚ ਬਾਦਲ ਦੀ ਸਰਕਾਰ ਨੇ ਕੈਂਸਲੇਸ਼ਨ ਰਿਪੋਰਟਸ ਫਾਈਲ ਕਰਵਾਈਆਂ ਵਿਜੀਲੈਂਸ ਬਿਊਰੋ ਤੋਂ ਇਹ ਕਰਪਸ਼ਨ ਸਕੈਂਡਲ ਲਾਈਕ ਲੁਧਿਆਣਾ ਸਿਟੀ ਸੈਂਟਰ ਵੇਅਰ ਦੇਰ ਆਰ ਮੋਰ ਦੈਨ 10,000 ਪੇਪਰਸ ਇਨ ਅ ਚਾਰਜ ਸ਼ੀਟ ਔਰ ਟਰੰਕਾਂ ਦੇ ਟਰੰਕ ਸੀਗੇ ਗਏ ਅਦਾਲਤ ਵਿੱਚ ਸਡਨਲੀ ਵਿਜੀਲੈਂਸ ਬਿਊਰੋ ਸੇਜ਼ ਦੈਟ ਵੀ ਵਾਂਟ ਟੂ ਫਾਈਲ ਅ ਕੈਂਸਲੇਸ਼ਨ ਰਿਪੋਰਟਸ ਇਹ ਇਮੀਡੀਏਟਲੀ ਇਸ਼ਾਰਾ ਹੁੰਦਾ ਕਿ ਇਹ ਬਾਦਲ ਦੀ ਸਰਕਾਰ ਦੇ ਬਾਦਲ ਦੇ ਪਰਿਵਾਰ ਦੇ ਇਸ਼ਾਰੇ ਦੀ ਗੱਲ ਸਿਮਿਲਰਲੀ ਜਿਹੜਾ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਆ ਦਾ ਕੇਸ ਉਹਦੇ ਵਿੱਚ ਵਿਧਾਨ ਸਭਾ ਕਮੇਟੀ ਦੀ ਰਿਪੋਰਟ ਹੈ ਵਿਚ ਇਜ਼ ਯੂ ਨੋ ਐਨ ਆਟੋਨਮਸ ਬੋਡੀ ਉਹਦੀ ਰਿਪੋਰਟ ਨੂੰ ਅੱਖੋਂ ਪਰੋਖੇ ਕਰਕੇ ਉਹਦੇ ਵਿੱਚ ਵੀ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ ਤਾਂ ਕਿਤੇ ਨਾ ਕਿਤੇ ਅਮਰਿੰਦਰ ਸਿੰਘ ਨੂੰ ਸੇਫ ਪੈਸੇ ਦਿੱਤਾ ਬਾਦਲਾਂ ਨੇ ਆਪਣੀ ਟੈਨਿਓਰ ਦੇ ਵਿੱਚ ਐਟ ਦ ਫੈਕੇ ਫੈਗੇਟ ਆਫ ਦ ਟੈਨਿਓਰ ਉਹਨੂੰ ਰੈਸੀਪ੍ਰੋਕੇਟ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਹੁਣ ਰਾਜ ਦੇ ਵਿੱਚ ਕਿਉਂਕਿ ਕਾਂਗਰਸ ਦਾ ਇੱਕ ਬਹੁਤ ਵੱਡਾ ਕਰਪਸ਼ਨ ਅਤੇ ਡਰੱਗਸ ਇੱਕ ਬਹੁਤ ਵੱਡਾ ਇਲੈਕਸ਼ਨ ਪਲੈਕ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ ਅਤੇ ਕਾਂਗਰਸ ਪਾਰਟੀ ਦਾ ਜਦੋਂ ਉਹ 2017 ਵਿੱਚ ਵੱਡੀ ਮੈਜੋਰਿਟੀ ਪੰਜਾਬ ਦੇ ਵਿੱਚ ਆਏ ਔਰ ਆਉਣ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ 'ਤੇ ਨਾ ਸੁਖਬੀਰ ਬਾਦਲ ਦੀ ਬਲੇਟੈਂਟ ਕਰਪਸ਼ਨ 'ਤੇ ਕੋਈ ਐਕਸ਼ਨ ਲਿਆ ਅਤੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਵਿਕਰਮ ਮਜੀਠੀਆ ਦੇ ਡਰੱਗਸ ਦੇ ਮਾਮਲੇ ਉੱਤੇ ਕੋਈ ਐਕਸ਼ਨ ਲੈਣਾ ਮੁਨਾਸਬ ਸਮਝਿਆ ਹਾਲਾਂਕਿ ਵਿਕਰਮ ਮਜੀਠੀਆ ਦੇ ਖਿਲਾਫ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਚਾਰਜਸ਼ੀਟ ਈਡੀ ਦੀ ਚਾਰਜਸ਼ੀਟ ਵਿੱਚ ਇੰਟਰਨੈਸ਼ਨਲ ਡਰੱਗ ਕਾਰਟਲਸ ਜਿਹੜੇ ਕਿ ਸੱਤਾ ਅਤੇ ਪਿੰਡਾਂ ਨੇ ਕੈਨੇਡਾ ਤੋਂ ਆਉਂਦੇ ਸੀ ਉਹ ਕਿੱਦਾਂ ਘਰ ਰਹਿੰਦੇ ਸੀ ਉਹ ਕਿੱਦਾਂ ਇਹਦੀਆਂ ਲਾਲਬੱਤੀ ਗੱਡੀਆਂ ਚੜ੍ਹਦੇ ਸੀ ਉਹ ਕਿਸ ਤਰ੍ਹਾਂ ਵਿਕਰਮ ਮਜੀਠੀਆ ਜਿਹੜਾ ਸੂਡੋ ਐਫੇਟ੍ਰੀਨ ਕੈਮੀਕਲ ਚਾਹੀਦਾ ਸੀ ਨਸ਼ੇ ਬਣਾਉਣ ਵਾਸਤੇ ਡਰੱਗਸ ਉਹ ਕਿਸ ਤਰ੍ਹਾਂ ਬੱਦੀ ਦੇ ਇੱਕ ਮੈਨੂਫੈਕਚਰਰ ਜਗਜੀਤ ਚਾਹਲ ਅਤੇ ਸੱਤਾ ਪਿੰਡਾਂ ਦੀ ਆਪਸ ਵਿੱਚ ਬੈਠ ਕੇ ਸੁਲਾਹ ਕਰਾਈ ਅਤੇ ਸੂਡੋ ਐਫੇਟ੍ਰੀਨ ਮੁਹੱਈਆ ਕਰਾਈ ਇਹਦੇ ਨਾਲੋਂ ਜ਼ਿਆਦਾ ਸਬੂਤ ਹੋ ਹੀ ਨਹੀਂ ਸੀ ਸਕਦੇ ਲੇਕਿਨ ਅਮਰਿੰਦਰ ਸਿੰਘ ਨੇ ਵਿਕਰਮ ਮਜੀਠੀਆ ਦੇ ਖਿਲਾਫ ਕੋਈ ਜਾਂਚ ਨਹੀਂ ਕਰਾਈ ਕਾਂਗਰਸ ਦੇ 40-45 MLA ਹਾਈਕਮਾਂਡ 'ਚ ਵੀ ਟੱਕਰਾਂ ਮਾਰ ਆਏ ਕਾਂਗਰਸ ਦੇ MLAs ਦੇ ਮਿਨਿਸਟਰਸ ਨੇ ਪੰਜਾਬ ਦੀ ਵਿਧਾਨ ਸਭਾ ਵਿੱਚ ਅਮਰਿੰਦਰ ਸਿੰਘ ਦੇ ਨੂੰ ਬੇਤਹਾਸ਼ਾ ਫਰਿਆਦਾਂ ਕੀਤੀਆਂ ਜਨਤਕ ਫਰਿਆਦਾਂ ਕੀਤੀਆਂ ਪਬਲਿਕ ਪਲੈਟਫਾਰਮਸ ਤੋਂ ਫਰਿਆਦਾਂ ਕੀਤੀਆਂ ਸੁੱਖੀ ਰੰਧਾਵੇ ਵਰਗਿਆਂ ਨੇ ਔਰ ਬਹੁਤ ਸਾਰੇ ਹੋਰ ਕਾਂਗਰਸ ਦੇ ਲੀਡਰਸ ਨੇ ਬਟ ਅਨਫੋਰਚੁਨੇਟਲੀ ਅਮਰਿੰਦਰ ਸਿੰਘ ਟਸ ਤੋਂ ਮਸ ਨਹੀਂ ਹੋਏ ਔਰ ਕੋਈ ਜਾਂਚ ਨਹੀਂ ਕਰਾਈ ਉਹਨਾਂ ਨੇ ਔਰ ਸੁਖਬੀਰ ਬਾਦਲ ਦੇ ਖਿਲਾਫ ਉਹਦੇ ਟਰਾਂਸਪੋਰਟ ਦੇ ਵਪਾਰ ਦੇ ਵਿੱਚ ਬੇਤਹਾਸ਼ਾ ਐਵੀਡੈਂਸ ਹੈ ਕਿ ਉਹਨਾਂ ਨੇ ਸਾਰੇ ਟਾਈਮ ਟੇਬਲਾਂ ਨੂੰ ਚਿੱਕੇ 'ਤੇ ਟੰਗਿਆ ਸਾਰੇ ਰੂਟ ਐਲੋਕੇਸ਼ਨ ਨੂੰ ਚਿੱਕੇ 'ਤੇ ਟੰਗਿਆ ਹਾਸੋ ਹੀ ਨਹੀਂ ਗੱਲ ਸੀਗੀ ਕਿ ਜਿਹੜੀਆਂ ਗਰੀਬਾਂ ਦੀਆਂ ਬੱਸਾਂ ਨੇ ਉਹਦਾ ਟੈਕਸ ਸਟਰਕਚਰ ਬਹੁਤ 10 times ਹਾਇਰ ਦੈਨ ਜਿਹੜੀਆਂ ਅਮੀਰਾਂ ਦੇ ਲਈ ਬੱਸਾਂ ਬਣਦੀਆਂ ਨੇ ਜਿਹੜਾ ਲਗਜ਼ਰੀ ਬੱਸਿਸ ਕੋਚਿਸ ਚੱਲਦੀਆਂ ਨੇ ਸੁਖਬੀਰ ਬਾਦਲ ਦੀਆਂ ਉਹਦਾ ਟੈਕਸ ਸਟਰਕਚਰ ਜਿਹੜਾ ਸੀਗਾ ਉਹ 50 paise ਫੀ ਕਿਲੋਮੀਟਰ ਅਤੇ ਜਿਹਦੇ 'ਚ ਗਰੀਬ ਚੜ੍ਹਦੇ ਨੇ ਪੰਜਾਬ ਰੋਡਵੇਜ਼ 'ਤੇ 5 bus ਦੀਆਂ ਅਤੇ ਦੂਜੀਆਂ ਸਰਕਾਰੀ ਬੱਸਾਂ ਉਹਦਾ ਟੈਕਸ ਸਟਰਕਚਰ ਵਾਸ 5 rupees per kilometer ਉਹਦੇ ਜਿਹੜੇ ਸੁਖਬੀਰ ਬਾਦਲ ਦੇ 7-star ਰਿਜ਼ੋਰਟ ਨੂੰ ਜਿਹੜਾ ਰਾਹ ਲਾਇਆ ਗਿਆ ਸੁਖ ਵਿਲਾਸ ਨੂੰ ਉਹਦੇ 'ਤੇ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਵਰਤ ਕੇ ਉਹਨੂੰ 4-lane ਸੜਕ ਲਾਈ ਗਈ ਐਟ ਦ ਕੋਸਟ ਆਫ ਪਬਲਿਕ ਐਕਸਚੇਂਜ ਲਾਈਕਵਾਈਜ਼
ਇੰਨੇ ਜ਼ਿਆਦਾ ਬਲੇਟਡ ਕਰਪਸ਼ਨ ਦੇ ਮਾਸਟਰ ਪਲਾਨ ਨੂੰ ਸਾਰੇ ਨੂੰ ਛੇੜਿਆ ਗਿਆ ਜਦੋਂ ਚੰਡੀਗੜ੍ਹ ਨਵਾਂ ਬਣਾਇਆ ਗਿਆ ਆਪਣੇ ਹੋਟਲ ਦੀ ਵੈਲਿਊਏਸ਼ਨ ਕਰਨ ਵਾਸਤੇ ਸਾਰੇ ਮਾਸਟਰ ਪਲਾਨ ਨੂੰ ਆਲਟਰ ਕੀਤਾ ਗਿਆ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ ਤੋਂ ਸਿੱਧੀ 6 ਲੇਨ ਸੜਕ ਸਿਰਫ ਆਪਣੇ ਹੋਟਲ ਨੂੰ ਫਾਇਦਾ ਦੇਣ ਵਾਸਤੇ ਉਹ ਸੁਖਬੀਰ ਬਾਦਲ ਨੇ ਲਾਈ ਸੋ ਇਹ ਮਿਸਯੂਜ਼ ਆਫ ਆਫੀਸ਼ੀਅਲ ਅਥਾਰਿਟੀ ਟੂ ਪ੍ਰਮੋਟ ਪਰਸਨਲ ਬਿਜ਼ਨਸ ਵੈਂਚਰਸ ਦੇ ਇੰਨੇ ਸਬੂਤ ਸੀਗੇ ਲੇਕਿਨ ਅਮਰਿੰਦਰ ਸਿੰਘ ਨੇ ਇੱਕ ਜਾਂਚ ਨਹੀਂ ਕਰਾਈ ਬਲਕਿ ਉਲਟਾ ਹੁਣ ਅਮਰਿੰਦਰ ਸਿੰਘ ਦੇ ਰਾਜ ਵਿੱਚ ਸੁਖਬੀਰ ਸਿੰਘ ਬਾਦਲ ਦਾ ਟਰਾਂਸਪੋਰਟ ਦਾ ਵਪਾਰ ਵੱਧ ਫੁੱਲ ਰਿਹਾ ਵਾ ਰੀਸੈਂਟਲੀ ਅਬਾਊਟ 1 ਮੰਥ ਬੈਕ ਦੁਆਬੇ ਦੀ ਸਭ ਤੋਂ ਪੁਰਾਣੀ ਟਰਾਂਸਪੋਰਟ ਕੰਪਨੀ ਓਨਕਾਰ ਬੱਸ ਸਰਵਿਸ ਅਬਾਊਟ ਮੋਰ ਦੈਨ 28 ਬੱਸ ਪਰਮਿਟਸ ਐਂਡ ਅਲੋਂਗ ਵਿਦ ਬੱਸਿਸ ਉਹ ਇਹਨਾਂ ਨੇ ਸੁਖਬੀਰ ਬਾਦਲ ਦੀ ਮੈਟਰੋ ਈਕੋ ਗ੍ਰੀਨਸ ਪ੍ਰਾਈਵੇਟ ਲਿਮਿਟਡ ਜਿਹਦਾ ਹੋਟਲ ਹੈ ਉਸ ਕੰਪਨੀ ਨੇ ਉਹ ਟਰਾਂਸਪੋਰਟ ਕੰਪਨੀ ਚੱਕ ਲਈ ਤੁਹਾਡੇ ਬਠਿੰਡੇ ਤੋਂ ਇੱਕ ਬੜੀ ਪੁਰਾਣੀ ਢਿੱਲੋਂ ਸਾਹਿਬ ਦੀ ਬਰਨਾਲੇ ਵਾਲਿਆਂ ਦੀ 11-12 ਬੱਸਾਂ ਦੀ ਕੰਪਨੀ ਸੀ ਉਹ ਵੀ ਚੁੱਕ ਲਈ ਸੋ ਸਾਰਾ ਟਰਾਂਸਪੋਰਟ ਦਾ ਵਪਾਰ ਅਮਰਿੰਦਰ ਸਿੰਘ ਦੇ ਰਾਜ ਵਿੱਚ ਸੁਖਬੀਰ ਦਾ ਵੱਧ ਰਿਹਾ ਪਰ ਸੁਖਬੀਰ ਅਮਰਿੰਦਰ ਨੇ ਕੋਈ ਉਹਦੇ 'ਤੇ ਐਕਸ਼ਨ ਨਹੀਂ ਲਿਆ ਇੱਥੋਂ ਔਰ ਜਿਹੜੀ ਬੇਅਦਬੀ ਦੀ ਗੱਲ ਆਈ ਆ ਉਹਦੇ 'ਚ ਅਮਰਿੰਦਰ ਸਿੰਘ ਇਸ ਡੈਗਿੰਗ ਇਸ ਫੀਟ ਪਹਿਲਾਂ ਕਮਿਸ਼ਨ ਬਣਾ ਦਿੱਤਾ ਸਾਲ ਸਵਾ ਸਾਲ ਕਮਿਸ਼ਨ ਤਹਿਕੀਕਾਤ ਕਰਦਾ ਰਿਹਾ ਫਿਰ ਕਮਿਸ਼ਨ ਦੇ ਉੱਤੋਂ ਦੀ SIT ਬਣਾ ਦਿੱਤੀ ਫਿਰ ਤਕਰੀਬਨ 6-8 ਮਹੀਨੇ SIT ਕੰਮ ਕਰਦੀ ਰਹੀ SIT ਨੂੰ ਅਕਾਲੀਆਂ ਨੇ ਨਰੇਸ਼ ਗੁਜਰਾਲ ਨੇ ਜਦੋਂ ਚੋਣ ਕਮਿਸ਼ਨ ਨੂੰ ਕਹਿ ਕੇ SIT ਦਾ ਮੁਖੀਆ ਦੀ ਬਦਲੀ ਕਰਾ ਦਿੱਤੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਅਮਰਿੰਦਰ ਸਿੰਘ ਨੇ ਸਵਾਏ ਬਿਆਨਬਾਜ਼ੀ ਤੋਂ ਕੋਈ ਐਕਸ਼ਨ ਨਹੀਂ ਲਿਆ ਹੀ ਕੁੱਡ ਹੈਵ ਮੂਵ ਦਾ ਹਾਈਕੋਰਟ ਹੀ ਕੁੱਡ ਹੈਵ ਮੂਵ ਦੀ ਸੁਪਰੀਮ ਕੋਰਟ ਆਫ ਇੰਡੀਆ ਅਗੇਂਸਟ ਦੀ ਇਰੋਨੀਅਸ ਡਿਸੀਜਨ ਆਫ ਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਪਰ ਅਮਰਿੰਦਰ ਸਿੰਘ ਨੇ ਇਹਦੇ 'ਤੇ ਕੁਛ ਨਹੀਂ ਕੀਤਾ ਸੋ ਕੁੱਲ ਮਿਲਾ ਕੇ ਇੱਕ ਕੁਇਡ ਪ੍ਰੋ ਕੁਆ ਆਪਸ ਵਿੱਚ ਇਹ ਦੋਨੋਂ ਟੱਬਰ ਕਿਉਂਕਿ ਇਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕਿਸੇ ਹੋਰ ਤਰੀਕੇ ਨਾਲ ਕਿਸੇ ਹੋਰ ਥਰਡ ਅਲਟਰਨੇਟਿਵ ਦਾ ਰਾਜ ਭਾਗ ਬਣੇ ਮੈਂ ਇੱਕ ਵਾਰੀ ਮੈਂ ਟੁੱਟੀ ਜਾਵਾਂ ਸਟੇਟ ਨੂੰ ਰਾਜ ਕਰੀ ਜਾਵਾਂ ਅਤੇ ਬਾਦਲ ਹੁਣੀ ਚੁੱਪ ਰਹਿਣ ਇੱਕ ਪਾਸੇ ਇੱਕ ਵਾਰੀ ਬਾਦਲ ਹੁਣੀ ਟੁੱਟੀ ਜਾਣ ਅਤੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਪਰਿਵਾਰ ਹੈ ਉਹ ਚੁੱਪ ਰਹੇ ਇਹ ਸਾਰੀ ਵੱਡੀ ਮਿਲੀ ਭੁਗਤ ਦਾ ਖੁਲਾਸਾ ਜਿਹੜਾ ਨਵਜੋਤ ਸਿੰਘ ਨੇ ਉਹਦੇ 'ਤੇ ਮੋਹਰ ਲਾ ਦਿੱਤੀ ਚੰਗੇ ਟਕਾ ਕੇ ਤਾਂ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਹੁਣ ਤਾਂ ਜਾਗ ਜਾਓ ਭਾਵੇਂ ਵੋਟਾਂ ਪੈ ਚੁੱਕੀਆਂ ਨੇ ਜਾਗੋ ਉੱਠੋ ਅਤੇ ਆਪਣੇ ਸਟੇਟ ਨੂੰ ਬਚਾਉਣ ਦਾ ਉਪਰਾਲਾ ਕਰੋ ਔਰ ਅਮਰਿੰਦਰ ਸਿੰਘ ਤੋਂ ਸਾਡੀ ਇਹ ਡਿਮਾਂਡ ਆ ਕਿ ਉਹ ਆਣ ਕੇ ਲੋਕਾਂ ਵਿੱਚ ਦੱਸਣ ਕਿ ਉਹਨਾਂ ਨੇ ਬਾਦਲ ਦੇ ਪਰਿਵਾਰ ਦੇ ਖਿਲਾਫ ਕਰਪਸ਼ਨ ਦੇ ਤਹਿਕੀਕਾਤ ਕਿਉਂ ਨਹੀਂ ਕਰਾਈ ਉਹਨਾਂ ਨੇ ਵਿਕਰਮ ਮਜੀਠੀਆ ਦੇ ਖਿਲਾਫ ਐਡੇ ਡਰੱਗਸ ਦੇ ਸੀਰੀਅਸ ਇਲਜ਼ਾਮਾਂ ਦੀ ਤਹਿਕੀਕਾਤ ਕਿਉਂ ਨਹੀਂ ਕਰਾਈ ਮੇਰੇ 'ਤੇ ਡਰੱਗਸ ਦਾ ਮਾਮਲਾ ਦਰਜ ਕਰ ਸਕਦਾ ਕੈਪਟਨ ਅਮਰਿੰਦਰ ਸਿੰਘ ਜਿਹਦਾ ਕਿ ਕੋਈ ਸਰੋਕਾਰ ਨਹੀਂ ਜਿਹਦੇ 'ਤੇ ਕੋਈ ਦੂਰ ਦਾ ਕੋਈ ਤੁਲਕਾਤ ਨਹੀਂ ਸੀ ਐਂਡ ਮਲੀਸ਼ੀਅਸਲੀ ਫਾਲਸ ਕੇਸ ਮੇਰੇ 'ਤੇ ਸਲੈਪ ਕਰਤਾ ਦੈਨ ਵਾਈ ਨੋਟ ਹੀ ਹੈਜ਼ ਟੇਕਨ ਐਕਸ਼ਨ ਅਗੇਂਸਟ ਡਰੱਗ ਮਾਫੀਆ ਸੋ ਇਹ ਜਿਹੜਾ ਹੈ ਸਾਰਾ ਇੱਥੋਂ ਮੁਕੇ ਸਾਫ਼ ਹੋ ਗਿਆ ਕਿ ਇਹ ਦੋਨੋਂ ਟੱਬਰ ਪੰਜਾਬ ਨੂੰ ਲੁੱਟ ਰਹੇ ਨੇ ਅਤੇ ਨਾਲ ਟੁੱਟ ਵੀ ਰਹੇ ਨੇ ਇੱਕ ਤਾਂ ਇਹ ਅੱਜ ਮੇਜਰ ਇਸ਼ੂ ਸੀਗਾ ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਇਲੈਕਸ਼ਨ ਦੀ ਪੋਲਿੰਗ ਪ੍ਰਕਿਰਿਆ ਹੋਈ ਹੈ ਸਾਰੀ ਮੈਂ ਅਸੀਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਡੈਮੋਕਰੇਟਿਕ ਅਲਾਇੰਸ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਪਰੋਚ ਕਰੇਗਾ ਕਿ ਦਿਸ ਟਾਈਮ ਅਰਾਊਂਡ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਵੋਟਰ ਤੱਕ ਪਹੁੰਚ ਕਰਨ ਦਾ ਉਹਨੂੰ ਪੋਲਿੰਗ ਅਵੇਅਰਨੈਸ ਕੈਂਪੇਨ ਸੀ ਇਟ ਵਾਜ਼ ਵੈਰੀ ਵੈਲ ਔਰਗਨਾਈਜ਼ਡ ਹਰ ਵੋਟਰ ਦੇ ਘਰ ਕੰਪਿਊਟਰਾਈਜ਼ ਸਲਿੱਪ ਪਹੁੰਚੀ ਹੈ ਜਿਹਦੇ 'ਤੇ ਵੋਟਰ ਦੀ ਫੋਟੋ ਆ ਜਿਹਦੇ 'ਤੇ ਵੋਟਰ ਦਾ ਸਾਰੀ ਡਿਟੇਲਸ ਆ ਔਰ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਈ ਉਹ ਸਿੱਧਾ ਪੋਲਿੰਗ ਸਟੇਸ਼ਨ ਵਿੱਚ ਗਿਆ ਬਲਕਿ ਉਸ ਸਲਿੱਪ ਦੇ ਉੱਤੇ ਪੋਲਿੰਗ ਸਟੇਸ਼ਨ ਦਾ ਰੂਟ ਵੀ ਦਿੱਤਾ ਹੋਇਆ ਵਾ ਔਰ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਕੇ ਸਕੂਲ ਪ੍ਰੈਮਿਸਿਸ ਦੇ ਅੰਦਰ ਜਾ ਕੇ PLOs ਨੇ ਇੱਕ ਅਲਹਿਦਾ ਅਸਿਸਟੈਂਸ ਬੂਥ ਲਾਇਆ ਹੋਇਆ ਸੀਗਾ ਜਿਹੜਾ ਕਿ ਸਵਾਗਤ ਯੋਗ ਆ ਅਤੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਜਿਹੜੇ ਬਾਹਰ ਪਾਰਟੀਆਂ ਨੇ ਲਾਏ ਸੀ ਬੂਥ ਇਹਨਾਂ ਦੀ ਲੋੜ ਹੀ ਨਹੀਂ ਰਹੀ ਇਹ ਸਾਰਾ ਇਲੈਕਸ਼ਨ ਪ੍ਰੋਸੈਸ ਨੂੰ ਪ੍ਰਭਾਵਿਤ ਕਰਦੀਆਂ ਨੇ ਇਹ ਸਾਰੇ ਪੋਲੀਟੀਕਲ ਪਾਰਟੀਜ਼ ਕਰਪਸ਼ਨ ਵਧਾਉਂਦੀਆਂ ਨੇ ਉਸ ਜਦੋਂ ਬੂਥਾਂ 'ਤੇ ਵੋਟਰ ਜਾਂਦਾ ਉਹਨਾਂ ਨੂੰ ਕਈ ਤਰ੍ਹਾਂ ਦੇ ਪ੍ਰੈਸ਼ਰਾਈਜ਼ ਕਰਦੀਆਂ ਨੇ ਕਈ ਤਰ੍ਹਾਂ ਦੇ ਲਾਲਚ ਦਿੰਦੇ ਨੇ ਬਹੁਤ ਸਾਰੇ ਲੋਕਾਂ ਨੂੰ ਮੌਕੇ ਦੇ ਉੱਤੇ ਪੈਸੇ ਦੇ ਕੇ ਵੋਟਰਾਂ ਨੂੰ ਖਰੀਦਿਆ ਗਿਆ ਅਤੇ ਉਹ ਵੋਟਰ ਜਾ ਕੇ ਪ੍ਰਭਾਵਿਤ ਹੋਇਆ ਜਾਂਦੇ ਜਾਂਦੇ ਨੂੰ ਤੰਗ ਕਰਦੇ ਨੇ ਜਿਹੜੀਆਂ ਅਕਾਲੀ ਦਲ ਅਤੇ ਕਾਂਗਰਸ ਦੇ ਟ੍ਰੈਡੀਸ਼ਨ ਕਿਉਂਕਿ ਇਹਨਾਂ ਨੇ ਰਾਜ ਕੀਤਾ ਕਾਂਗਰਸ ਸਾਡਾ ਗਵਰਨਮੈਂਟ ਹੈ ਅੱਜ ਅਕਾਲੀ ਦਲ ਨੇ 10 ਸਾਲ ਰਾਜ ਕੀਤਾ ਸੀਗਾ ਅਤੇ ਵੋਟਰ ਕਿਤੇ ਨਾ ਕਿਤੇ ਪ੍ਰੈਸ਼ਰਾਈਜ਼ ਹੁੰਦਾ ਵਾ
ਹੁਣ ਜਾਂਦੇ ਜਾਂਦੇ ਕਈ ਇਹ ਵੀ ਕਹਿੰਦੇ ਆ ਕਿ ਜੇ ਵੋਟਾਂ ਨਾ ਪਾਈਆਂ ਤੁਹਾਡੇ ਆਟੇ ਦਾਲ ਦੇ ਕਾਰਡ ਕਟਾ ਦੇਣਗੇ, ਤੁਹਾਡੀ ਪੈਨਸ਼ਨ ਕਟਾ ਦੇਣਗੇ, ਗਰੀਬ ਆਦਮੀ ਨੂੰ ਇਸ ਤਰ੍ਹਾਂ ਦਾ ਪ੍ਰੈਸ਼ਰ ਹੈ, ਪ੍ਰੈਸ਼ਰ ਚੱਲਣਾ ਪੈਂਦਾ। ਔਰ ਇਹਨਾਂ ਸਾਡਾ ਇਹ ਮੰਨਣਾ ਵਾ ਕਿ ਇਹਨਾਂ ਇਹ ਬੂਥ ਦੇ ਸ਼ੁੱਡ ਬੀ ਡਨ ਅਵੇ ਵਿਦ, ਇਹਨਾਂ ਬੂਥਾਂ ਦੀ ਕੋਈ ਲੋੜ ਨਹੀਂ ਗੀ। ਇਹ ਫਰੀ ਅਤੇ ਫੇਅਰ ਇਲੈਕਸ਼ਨ ਨੂੰ ਦੇ ਰਾਹ ਵਿੱਚ ਅੜਿੱਕਾ ਪਾਉਂਦੇ ਨੇ, ਇਹ ਇੰਪੈਡੀਮੈਂਟ ਹੈ। ਸੋ ਇਹ ਅੱਜ ਦੇ ਸਾਡੇ ਇਸ਼ੂਸ ਇਹ ਸੀਗੇ। ਅਗਰ ਤੁਸੀਂ ਕੋਈ ਗੱਲ ਕਰਨਾ ਸਾਹਿਬ, ਇੱਕ ਕੈਪਟਨ ਦੇ ਮੰਤਰੀ ਦਾ ਬਿਆਨ ਆਇਆ ਸੁਖਜਿੰਦਰ ਸਿੰਘ ਢਾਵੇ ਦਾ ਵੀ, ਸਿੱਧੂ ਸਾਹਿਬ ਨੇ ਇੱਕ ਰਾਜ ਸਾਹਿਬ ਦੀ ਮੈਮਰੀ